ਉਦਾਸੀਨ ਆਸ਼ਰਮ ਡੇਰਾ ਸਮਾਧਾਂ ਸ਼ਹਿਰ ਫਰੀਦਕੋਟ ਵਿਖੇ ਮਹੰਤ ਰਾਮ ਸ਼ਰਨ ਦਾਸ ਜੀ ਦੀ 29ਵੀਂ ਸਾਲਾਨਾ ਬਰਸੀ ਬਹੁਤ ਹੀ ਸ਼ਰਧਾ ਨਾਲ ਮਨਾਈ ਗਈ। ਅਸਥਾਨ ਦੇ ਮੌਜੂਦਾ ਗੱਦੀ ਨਿਸ਼ੀਨ ਵੈਦ ਮਹੰਤ ਬਲਦੇਵ ਦਾਸ ਜੀ, ਚੇਲਾ ਰਜਿੰਦਰ ਦਾਸ, ਜਗਦੀਸ਼ ਦਾਸ, ਤਜਿੰਦਰ ਦਾਸ ਦੀ ਦੇਖਰੇਖ ਹੇਠ ਹੋਏ ਸਮਾਗਮ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀਆਂ ਭਰੀਆਂ। ਸਭਨਾ ਦਾ ਗੁਰੂ ਰਾਖਾ, ਗੁਰੂ ਰਾਖਾ ਹੋਵੇ। ਗੁਰੂ ਗੁਰੂ ਗੁਰ ਕਰ ਮਨ ਮੋ, ਗੁਰੂ ਬਿਨਾ ਮੈਦਾਨੀ ਹੋ ਰੇ। ਗੁਰੂ ਗੁਰੂ ਗੁਰ ਕਰ ਮਨ ਮੋ, ਗੁਰੂ ਬਿਨਾ ਮੈਦਾਨੀ ਹੋ। ਗੁਰ ਕੀ ਟੇਕ ਰਹੋ ਦਿਨ ਰਾਤ, ਜਾਨੀ ਕੋਈ ਨਵੀਂ ਦੇਦਾ। ਗੁਰ ਕੀ ਸਮਾਗਮਾਂ ਮੌਕੇ ਆਰੰਭੇ ਸ੍ਰੀ ਚੰਦਰ ਸਿਧਾਂਤ ਸਾਗਰ ਪਾਠਾਂ ਦੇ ਭੋਗ ਪਾਏ ਗਏ। ਪ੍ਰਸਿੱਧ ਭਜਨ ਗਾਇਕ ਵੇਦ ਪ੍ਰਕਾਸ਼, ਮਹੰਤ ਮਹਿੰਦਰ ਸਿੰਘ ਜੀ ਕੋਠਾ ਗੁਰੂ, ਸਵਾਮੀ ਸ੍ਰੀ ਨਿਵਾਸ ਜੀ, ਪੰਡਿਤ ਬਿੰਦਰ ਸ਼ਰਮਾ ਜੀ ਨੇ ਸੰਗਤਾਂ ਨੂੰ ਕਥਾ ਕੀਰਤਨ ਰਾਹੀਂ ਨਿਹਾਲ ਕੀਤਾ। ਦੁਖੀ ਦੁਸ਼ਟ ਰਹੇ ਜਖ ਮਾਰਤ, ਅਸ਼ਤਰ ਸ਼ਸਤਰ ਕੋ ਚਲਨ ਨਦੀਨ, ਯੰਤਰ ਮੰਤਰ ਜਨ ਬਾਂਧ ਖਿਲਾਰੇ, ਮੂਰਤ ਪਾਨ ਸਮਸਰ ਚੀ, ਮੂਰਤ ਪਾਨ ਸਮਸੀ। ਦੁਖੀ ਦੁਸ਼ਟ ਰਹੇ ਜਖ ਮਾਰਤ, ਸ਼ਸਤਰ ਅਸਤਰ ਕੋ ਚਲਨ ਨਦੀਨ, ਯੰਤਰ ਮੰਤਰ ਜਨ ਬਾਂਧ ਖਿਲਾਰੇ, ਮੂਰਤ ਪਾਨ ਸਮਸਰ ਚੀ, ਮੂਰਤ ਪਾਨ ਸਮਸਰ ਚੀ। ਸਰਬ ਥਾਨ ਪ੍ਰਭ ਰੱਖਿਆ ਕੀਨ, ਸਰਬ ਥਾਨ ਪ੍ਰਭ ਰੱਖਿਆ ਕੀਨ, ਹੱਥ ਦੇ ਰਾਖਿਓ ਕਰ ਆਪਣਾ, ਹੱਥ ਦੋ ਰਾਖਿਓ ਕਰ ਆਪਣਾ, ਕਰਦੇ ਪੁਰਖ ਗੋਪਾਲ ਪਰਵੀਨ। ਸਰਬ ਥਾਨ ਪ੍ਰਭ ਰੱਖਿਆ ਕੀਨ, ਸਰਬ ਥਾਨ ਪ੍ਰਭ ਰੱਖਿਆ ਕੀਨ। ਮਹਾਨ ਸੰਚਾਲਕ ਵੈਦਰਾਜ, ਸਤਿਕਾਰਯੋਗ ਮਹੰਤ ਬਲਦੇਵ ਦਾਸ, ਉਹਨਾਂ ਦੇ ਸ਼ਿਸ਼, ਉਹਨਾਂ ਦਾ ਪਰਿਵਾਰ, ਸਮੂਹ ਪ੍ਰਬੰਧਕ ਸੱਜਣ ਰਲ ਮਿਲ ਕੇ ਬ੍ਰਹਮ ਗਿਆਨੀ ਮਹਾਂਪੁਰਸ਼ ਸਵਾਮੀ ਰਾਮ ਸ਼ਰਨ ਦਾਸ ਜੀ, ਉਹਨਾਂ ਦੀ ਮਿੱਠੀ ਨਿੱਘੀ ਯਾਦ ਮਨਾਉਂਦੇ ਨੇ ਹਰ ਸਾਲ। ਸੱਜਣੋ, ਇਹ ਦਿਹਾੜੇ, ਇਹ ਬਰਸ਼ੀਆਂ, ਇਹ ਯਾਦਾਂ ਉਹਨਾਂ ਦੀਆਂ ਮਨਾਈਆਂ ਜਾਂਦੀਆਂ ਨੇ ਜੋ ਸਾਰੀ ਜ਼ਿੰਦਗੀ ਪਰ ਉਪਕਾਰ ਕਰ ਜਾਂਦੇ ਹਨ। ਸੰਤ ਲੋਕਾਂ ਦੇ ਹਿੱਸੇ ਪਰ ਉਪਕਾਰ ਆਇਆ, ਗੁਰਬਾਣੀ ਨੇ ਵੀ ਪ੍ਰਮਾਣ ਕੀਤਾ, ਪਰ ਉਪਕਾਰ ਕੇ ਕਾਰਨ ਪਿਆ ਭੇਖ ਤਾਰੀ। ਸੰਤ ਲੋਕ ਆਉਂਦੇ ਭੇਖ ਪਰ ਉਪਕਾਰ ਵਾਸਤੇ। ਸਵਾਮੀ ਬਲਦੇਵ ਦਾਸ ਜੀ ਕਿੰਨਾ ਪਰ ਉਪਕਾਰ ਕਰ ਰਹੇ ਨੇ, ਕਿੰਨੇ ਮਰੀਜ਼ਾਂ ਨੂੰ ਠੀਕ ਕਰ ਰਹੇ ਨੇ, ਦਵਾਈ ਦੇ ਕੇ ਵੀ, ਦੁਆ ਕਰਕੇ ਵੀ, ਇਹ ਬਹੁਤ ਵੱਡਾ ਪਰ ਉਪਕਾਰ ਹੈ।
और स्वामी राम शरण दास जी एक महान ब्रह्म ज्ञानी महापुरुष सन, जिन्हां ने कि बड़ी संगतां नूं तारिया, सीधे राह पाया और जिन्हां नूं वचन करते उन्हां दे बेड़े पार करते। बहुत ही ईश्वरीय कार्य कि साडे इस डेरे दे पूर्व गद्दीनशीन परम आदरणीय, परम श्रद्धेय, प्राता समरणीय, अर्चनीय, वंदनीय श्री श्री 1008 महंत राम शरण दास जी, उन्हां दी 29वीं पुन्यतिथि दे उपर असी उन्हां दी पुन्यतिथि मना के उन्हां नूं याद कर रहे हैं। सब तो पहला मैं अज दा इह कार्यक्रम जिन्हां दी अध्यक्षता दे विच हो रहा है मेरे बहुत ही आदरणीय ते संत समाज दे विच जिन्हां दा बहुत वड्डा स्थान है महंत बलदेव दास जी महाराज, उन्हां नूं मैं साधुवाद दिंदा कि वह उपराला हर साल करते हैं तो संत समाज भी ते साडा दूसरा समाज भी ये परंपरावां चलियां और जिहड़ा समाज आपदे पूर्वजां नूं याद करता है उही कुछ खट लैंदा है ते बाकी जिहड़े संत महापुरश बैठे है महिंदर दास जी महाराज गुरु के कोठे तो आए है, शकूर वाले संत आए है, फिरोजपुर वाले आए है, शहने वाले आए है, वह सारे संतां दे चरणां विच मैं नमन करदा। जो शब्द पहले ही नारायण नारायण बोलन सारी नारद जी महाराज का याद आ जाती है जी, नारद जी महाराज की तो सब तो जिहड़े संतां च पूजनीय और नारद जी महाराज तो अगे परंपरा संकस नंदन सनातन संत कुमार। बस एक छोटी जी गल कहनी उद्दुबाद जो है जी आपकी बाणी नूं विश्राम देऊंगा। एक बारी भगवान राम जो उन्होंने वनवास हो चुका सी, सीता हरण हो गया सीगा, राम और लक्ष्मण दोपहर का समय जंगल रोई बियाबान उत्थे भगवान बैठे है, देखने चाहे लगता है बड़े दुखी है, दिखा भी रहे सी वो लोगों कि दुखी है। तो नारद जी महाराज आ गए, नारद जी महाराज के मन च है कि मेरे कहने नाल ही शायद वनवास होया है, नारद जी महाराज ने श्राप दिता सी ना, ठग्यो मोही जे ही धर देहा सोई तन धर्यो श्राप मम एहा, मम उपकार कीन तुम भारी नारी गृह मोहि कीन दुखारी। ये शब्द कहे सी नारद जी महाराज ने। तो नारद जी महाराज जदों आए तो भगवान ने कहा आओ आओ देव ऋषि, गल मन चाहेगी उही भी मेरी वजह नाल होया, पर भगवान की कह रहे हैं कि हे नारद जी महाराज जिहड़े संत है, संत की मैं महिमा कह ही नहीं सकता। नारद जी महाराज सोच के है भी मैं तो समझता सी मैनु कोई उलांभा मिलूगा, तो महाराज तो की कही जाते भी संत की महिमा तो मैं ही नहीं कह सकता आपके मूँह नाल, महाराज जी भी मेरा मान रखण वास्ते कह रहे हो तुसीं। भगवान कहते ना, संतां दा जिहड़ा वो तो मैं की सारद भी नहीं कह सकता महाराज जी। तो भगवान की कह रहे कि देखो संत की है जी छट विकार, तो पंज विकार कह देना भगवान ने कहा छट विकार, छट विकार जित अनथ अकामा अचल अंकीचन सुचि सुख धामा अमित बोध अनियमित भोगी सत्य सार कवि कोविद योगी। इन्नी लंबी संता दी। इस मौके स्वामी कृष्णानंद जी भगतवाणा, महंत सरवन दास जी फिरोजपुर, महंत महेंद्र दास जी चीमा खुडी बटाला, महंत बरियाम दास जी सकूर, महंत मगर दास जी फरीदकोट, महंत शिवराम दास जी फिरोजपुर, संत जसविंदर दास जी सकूर, महंत गोपाल दास जी फरीदकोट, महंत गोपाल दास जी फिरोजपुर, महंत दविंदर दास जी फरीदकोट, महंत शंकर दास जी कोटकपुरा, महंत नरेंद्र दास जी पखी, संत जसविंदर दास जी रुमाणा, प्रिंसीपल सुरेश अरोड़ा, डॉक्टर सुरेंद्र बजाज, डॉक्टर दीपक गोयल, कैप्टन धर्म सिंह गिल भी हाजिर सन। भोग पैण उपरंत सरबत्त दे भले लई अरदास बेनतियां आरती भी की गई।
ਜਿਸ ਵਿੱਚ ਸਾਰੀਆਂ ਸੰਗਤਾਂ ਨੇ ਹਾਜ਼ਰੀ ਲਗਵਾਈ। ਸਭਨਾ ਦਾ ਗੁਰੂ ਰਾਖਾ, ਗੁਰੂ ਰਾਖਾ ਹੋਵੇ। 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 ਸਾਡੇ ਰਿਪੋਰਟਰ ਗੌਰਵ ਗਰਗ ਸ਼ੇਪੁਰ ਨਾਲ ਗੱਲਬਾਤ ਕਰਦਿਆਂ ਮਹੰਤ ਸਵਾਮੀ ਕ੍ਰਿਸ਼ਨ ਆਨੰਦ ਜੀ ਭਗਤਵਾਲਾ ਗੋਲਡ ਮੈਡਲਿਸਟ ਮਹੰਤ ਬਲਦੇਵ ਦਾਸ ਜੀ ਵੈਦ ਨੇ ਆਪਣੇ ਵਿਚਾਰ ਰੱਖੇ। ਬ੍ਰਹਮਲੀਨ ਸਵਾਮੀ ਰਾਮ ਸ਼ਰਨ ਦਾਸ ਜੀ ਮਹਾਰਾਜ ਜੀਆਂ ਦੀ 29ਵੀਂ ਵਰਸੀ। ਬਹੁਤ ਹੀ ਸਤਿਕਾਰਯੋਗ ਪੂਜਨਿਕ ਮਹੰਤ ਵੈਦ ਬਲਦੇਵ ਦਾਸ ਜੀ ਮਹਾਰਾਜ ਗੋਲਡ ਮੈਡਲਿਸਟ, ਉਹਨਾਂ ਦੀ ਸਤਿਪ੍ਰੇਰਣਾ, ਉਹਨਾਂ ਦਾ ਸਹਿਯੋਗ, ਸਦਕਾ ਸਮੂਹ ਪਰਿਵਾਰ ਜਨਾਂ ਨੇ, ਡੇਰਾ ਪਰਿਵਾਰ ਨੇ ਮਹਾਂਪੁਰਸ਼ਾਂ ਦੀ ਵਰਸੀ ਮਨਾਈ। ਬਹੁਤ ਦੂਰੋਂ ਦਰਾੜਿਓਂ ਮਹਾਂਪੁਰਸ਼ਾਂ ਨੂੰ ਨਿਮੰਤਰਣ ਦਿੱਤਾ ਗਿਆ। ਹਰ ਸਾਲ ਦੀ ਭਾਂਤੀ ਖੜਦਰਸ਼ਨ ਸਾਧੂ ਸਮਾਜ ਦਾ ਆਗਮਨ ਹੋਇਆ। ਵਿਦਵਾਨਾਂ ਨੇ ਆਪਣੇ ਵਿਚਾਰ ਰੱਖੇ, ਮਾਤਰਾ ਬਾਣੀ ਦੇ ਪਾਠ ਹੋਏ। ਇਸ ਪਾਵਨ ਪਵਿੱਤਰ ਦਿਹਾੜੇ 'ਤੇ ਸੰਤ ਸਮਾਜ ਵੰਨਿਓ ਸਮੂਹ ਸਾਧ ਸੰਗਤ ਜੀਆਂ ਨੂੰ ਸਾਧੂਵਾਦ ਦਿੰਦੇ ਹਾਂ। ਕਾਮਨਾ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਜੋ ਤ੍ਰਾਸਦੀ, ਬਲਕਿ ਭਾਰਤ ਵਰਸ਼ ਵੀ ਜੋ ਤ੍ਰਾਸਦੀ ਆਈ ਹੈ, ਪ੍ਰਾਕਿਰਤਿਕ ਆਪਦਾ ਆਈ ਹੈ, ਉਹਦੇ ਲਈ ਸਮੂਹ ਸੰਤ ਚਰਣਾਂ ਨੂੰ ਬੇਨਤੀ ਹੈ ਕਿ ਦਿਲ ਖੋਲ੍ਹ ਕੇ ਉਹ ਆਪਦਾ ਪੀੜਿਤ ਸੰਗਤਾਂ ਦੀ ਸੇਵਾ ਲਈ ਅੱਗੇ ਆਉਣ ਦੀ ਅੱਜ ਸਮੇਂ ਦੀ ਲੋੜ ਹੈ। ਉਹ ਬੇਨਤੀ ਕਰਦੇ ਹੋਏ ਆਪ ਜੀ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੀਏ ਸਤਿਗੁਰਦੇਵ ਭਗਵਾਨ ਕੀ ਜੈ, ਜਗਤਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਓਮ ਨਮਃ ਪਾਰਵਤੀ ਪਤੇ ਹਰ ਹਰ ਮਹਾਦੇਵ। ਅੱਜ ਡੇਰਾ ਸਮਾਧਾਂ ਫਰੀਦਕੋਟ ਵਿਖੇ ਮਹੰਤ ਸ਼੍ਰੀਮਾਨ 108 ਰਾਮ ਸ਼ਰਨ ਦਾਸ ਜੀ ਦੀ ਸਾਲਾਨਾ ਬਰਸੀ ਮਨਾਉਂਦੇ ਹੋਏ ਦੂਰੋਂ ਨੇੜਿਓਂ ਸੰਤ ਮਹਾਤਮਾ ਮਹਾਂਪੁਰਸ਼ ਪਹੁੰਚੇ, ਸੰਗਤਾਂ ਦੂਰੋਂ ਨੇੜਿਓਂ ਆਈਆਂ। ਅੱਜ ਬਾਬਾ ਸ਼੍ਰੀ ਚੰਦਰ ਜੀ ਦੇ ਸਿਧਾਂਤ ਸਾਗਰ ਗ੍ਰੰਥ ਦਾ ਪਾਠ ਕੀਤੇ ਗਏ, ਉਪਰੰਤ ਗੁਰੂ ਦਾ ਲੰਗਰ ਵਰਤਾਇਆ ਗਿਆ। ਸੰਤਾਂ ਮਹਾਤਮਾ ਨੇ ਆਪਣੇ ਪ੍ਰਵਚਨ ਸੰਗਤਾਂ ਨੂੰ ਸੁਣਾਏ। ਅੱਜ ਸਮੇਂ ਦੀ ਮੰਗ ਹੈ ਕਿ ਅਸੀਂ ਵੱਧ ਤੋਂ ਵੱਧ ਦਰਖਤ ਲਾਈਏ, ਨਸ਼ਿਆਂ ਤੋਂ ਬਚੀਏ, ਸਮਾਜ ਨੂੰ ਸਾਫ਼ ਸੁਥਰਾ ਬਣਾਈਏ। ਜੋ ਹੜ੍ਹ ਪੀੜਿਤ ਸਾਡੇ ਭਰਾ ਹਨ, ਉਹਨਾਂ ਦੀ ਅਸੀਂ ਮਦਦ ਕਰੀਏ, ਕਿਉਂਕਿ ਪੰਜਾਬ 'ਚ ਕੁਦਰਤੀ ਆਫਤ ਆਈ ਹੈ, ਹੋਰ ਸਟੇਟਾਂ 'ਚ ਵੀ ਆਈ ਹੈ। ਇਸ ਕਰਕੇ ਸਾਡਾ ਸਾਰਿਆਂ ਫਰਜ਼ ਬਣਦਾ ਹੈ, ਜਿੰਨਾ ਵੀ ਅਸੀਂ ਤਿਲ ਫੁਲ ਕਰ ਸਕਦੇ ਹਾਂ, ਹੜ੍ਹ ਪੀੜਿਤਾਂ ਦੀ ਮਦਦ ਕਰੀਏ। ਮੈਂ ਸਾਰੀ ਸੰਗਤ ਦਾ, ਸੰਤ ਮਹਾਤਮਾ ਅਤੇ ਮਹਾਂਪੁਰਸ਼ਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਆਈ ਸੰਗਤ ਨੂੰ ਜੀ ਆਇਆਂ ਕਹਿੰਦਾ ਹਾਂ। ਬੋਲ ਸ਼੍ਰੀ ਚੰਦਰ ਭਗਵਾਨ ਕੀ ਜੈ। ਸੇਵਾਦਾਰਾਂ ਵੱਲੋਂ ਤਿਆਰ ਕੀਤਾ ਗਿਆ ਭੰਡਾਰਾ ਸਾਰੇ ਮਹਾਂਪੁਰਸ਼ਾਂ ਅਤੇ ਸੰਗਤਾਂ ਨੇ ਇਕੱਠੇ ਬੈਠ ਕੇ ਛਕਿਆ ਅਤੇ ਮਹੰਤ ਬਲਦੇਵ ਦਾਸ ਜੀ ਵੱਲੋਂ ਆਏ ਮਹਾਂਪੁਰਸ਼ਾਂ ਦੀ ਪੰਗਤ ਪੂਜਾ ਵੀ ਕੀਤੀ ਗਈ। ਸਭਨਾ ਦਾ ਗੁਰੂ ਰਾਖਾ, ਗੁਰੂ ਰਾਖਾ ਹੋਵੇ। ਸਭਨਾ ਦਾ ਗੁਰੂ ਰਾਖਾ, ਗੁਰੂ ਰਾਖਾ ਹੋਵੇ।
सबना दा गुरु राखा गुरु राखा होवे सबना दा गुरु राखा होवे सबना दा गुरु राखा होवे सबना दा गुरु राखा होवे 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 संपर्क करो गौरव गर्ग शेरपुर मोबाइल 94170-36301 अते 98141-36301 वधेरे जानकारी लई संपर्क करो गौरव गर्ग शेरपुर मोबाइल 94170-36301 अते 98141-36301